सत श्री अकाल जी सारे दर्शकों का पंजाब वैदर न्यूज़ यूट्यूब चैनल उत्ते स्वागत है जी। गल करांगे 8 अगस्त दीआं ताज़ा तरीन खबरां बारे। उस तो पहले सारे वीरां भैणां नूं बेनती है जिन्हां वीरां भैणां ने हले तक चैनल नूं सबसक्राइब नहीं किया जी चैनल नूं जरूर सबसक्राइब कर लो ते नाल लगे घंटी दे वी बटन नूं प्रेस कर लो तां कि खबरां दा हर नोटिफिकेशन तुहानूं टाइम ते मिलदा रहे। गल करांगे पंजाब दे हर जिले की खबर की खास खबर तुहाडे सामने पेश करांगे सो वीडियो दे विच अंत तक जरूर बने रहना जी। पहली खबर आ रही है सेहत विभाग च भर्ती लई 31 अगस्त तक भेज सकदे हो अर्जियां। सेहत ते परिवार भलाई विभाग में 2984 असामिया लई 31 अगस्त तक अर्जियां मंगियां गईयां हन जिन्हां विच मैडिकल अफसर जनरल दियां 500 मैडिकल अफसर डेंटल दियां 35 रेडियोग्राफर दियां 139 मल्टीपर्पज़ हैल्थ वर्कर फीमेल दियां 600 ते मेल दियां 200 ईसीजी टैक्नीशियन दियां 14 मैडिकल लबोरटरी टैक्नीशियन ग्रेड 2 दियां 98 फार्मासिस्ट फार्मेसी अफसर दियां 482 ऑपरेशन थिएटर सहायक 116 ते वार्ड अटेंडेंट दियां 800 असामियां शामिल हन। इन्हां असामियां संबंधी होर जानकारी www.bfuhs.ac.in वैबसाइट उत्ते लई जा सकती है। अगली खबर श्रोमणी गुरद्वारा प्रबंधक कमेटी ने UAPA कानून की दुरवरतों का लिया सख्त नोटिस। श्रोमणी गुरद्वारा प्रबंधक कमेटी ने अफगानिस्तान के सिखा लिए एक वड्डा फैसला किया है। गुरद्वारा श्री कलगीधर निवास चंडीगढ़ विखे भाई गोबिंद सिंह लौंगोवाल की प्रधानगी हेठ हुई श्रोमणी कमेटी की आंतरिक कमेटी की एकत्रता विच प्रवान किया गया कि अफगानिस्तान रहिंदे सिखा नूं भारत लियाउण लई सारा खर्चा श्रोमणी कमेटी करेगी। श्रोमणी कमेटी के प्रधान भाई गोबिंद सिंह लौंगोवाल ने दस्सिया कि अफगानिस्तान वसदे सिखा उत्ते लगातार हमले हो रहे हैं, उन्हां दा जीवन अते इज्जत महफूज नहीं है। इस नूं देखदे श्रोमणी कमेटी वल्लों अफगानी सिखा नूं भारत वसाउण लई मदद की जाएगी। इत्थे आउण मगरों उन्हां दीआं लोड़ां दी पूर्ती लई वी सहयोग किया जाएगा। इस तों इलावा आंतरिक कमेटी की एकत्रता दौरान UAPA तहत सिख नौजवानों नूं पुलिस वल्लों परेशान करन दी सख्त निखेधी करदिआं पंजाब सरकार पासों इस कानून की दुरवरतों उत्ते रोक लगाउण दी मंग कीती है। अगली खबर पंजाब सरकार वल्लों गैर कानूनी माइनिंग वालिआं उत्ते सख्ती। 3 महीने च 201 मामले दर्ज। पंजाब सरकार ने गैर कानूनी माइनिंग वालिआं उत्ते शिकंजा होर कस दिता है। खनन विभाग वल्लों गैर कानूनी माइनिंग करन वालिआं उत्ते पिछले 3 महीनिआं विच 201 मुकदमे दर्ज करवा के 199 व्यक्तियों खिलाफ़ कार्रवाई अमल विच लिआंदी गई है। नजायज़ रेत बजरी ढोण वाले 148 ट्रैक्टर ट्रालियां 119 टिप्पर ट्रक अते 27 JCB मशीनों तो इलावा होर मशीनरी जब्त की गई है। पंजाब के खनन मंत्री सुखविंदर सिंह सरकारिया ने दस्सिया कि मुख्यमंत्री कैप्टन अमरिंदर सिंह वालों जारी हदायतों अनुसार गैर कानूनी माइनिंग करने वालों को किसी कीमत उत्ते बख्शा नहीं जा रहा है। उन्होंने कहा कि सरकार के हुक्म अनुसार जो भी कानून के दायरे तो बाहर खनन करता फड़िया जाता है तो उस खिलाफ मुकदमा दर्ज करके उसकी मशीनरी जब्त की जा रही है। अगली खबर आ रही है मंडी किल्यां वाली तो मोटरसाइकिल सवार 4 लुटेरियां ने फील्ड अफसर तो खोहे 71,000। मुख्यमंत्री अमरिंदर सिंह दी होम मिनिस्ट्री वाले सूबे च कानून व्यवस्था नूं दिन दिहाड़े छिक्के टांगदिआं मोटरसाइकिल सवार 4 नौजवानों ने फाइनेंस कंपनी के फील्ड अफसर तो करीब 71,000 रुपए खोह ले। यह घटना अज शाम जिला श्री मुक्तसर साहब च हलका लंबी दे पिंड आदनिया नेड़े वापरी। कालांवाली दी सुतंत्र फाइनेंस कंपनी दा फील्ड महबूब लंबी हलके दे पिंड माऊआणा अते तपा खेड़ा तो फाइनेंस लोना दीआं किश्तां इकट्ठी करके अगां पिंड आदनिया जा रहा सी। अगली खबर पंजाब च करोना कारण अज 23 मौतां 1063 पाए करोना पीड़ित। पंजाब विच करोना दा कहर लगातार वाधा जा रहा है। सरकारी बुलेटिन अनुसार अज 22 दे 22 जिलों विचों 1063 मरीज पॉजिटिव पाए गए हैं जबकि मरण वालों का अंकड़ा 23 दर्ज होया है जिन्हां विच लुधियाणा तो 9 जलंधर तो 3 अमृतसर तो 3 नवांशहर 2 फतेहगढ़ साहब 2 पटियाला 1 संगरूर 1 फाजिलका 1 ते कपूरथला तो 1 शामिल हैं। सूबे के सेहत विभाग अनुसार हुण तक 6,46,439 शक्की मरीजों के सैंपल लए गए हैं जिन्हां विचों 21,930 पॉजिटिव पाए गए हैं जबकि 14,040 करोना खिलाफ जंग जित के अपने अपने घरों नूं जा चुके हैं। 7,351 मरीज एक्टिव केस हैं जिहड़े कि वख-वख हस्पतालों विच इलाज अधीन हैं।
117 ਆਕਸੀਜਨ ਸਹਾਰੇ ਹਨ, 29 ਮਰੀਜ਼ ਵੈਂਟੀਲੇਟਰ ਉੱਤੇ ਹਨ, 539 ਕੋਰੋਨਾ ਅੱਗੇ ਦਮ ਤੋੜ ਗਏ ਹਨ। ਸ਼ੁੱਕਰਵਾਰ ਦੇ ਦਿਨ ਆਕਸੀਜਨ ਸਪੋਰਟ ਉੱਤੇ ਕੋਈ ਵੀ ਮਰੀਜ਼ ਨਹੀਂ ਪਾਇਆ ਗਿਆ। ਜਲੰਧਰ ਤੋਂ 6, ਗੁਰਦਾਸਪੁਰ ਤੋਂ 2, ਅੰਮ੍ਰਿਤਸਰ ਤੋਂ 1 ਅਤੇ ਸੰਗਰੂਰ ਤੋਂ 1 ਮਰੀਜ਼ ICU ਭੇਜੇ ਗਏ ਹਨ। ਲੁਧਿਆਣਾ 6 ਅਤੇ ਸੰਗਰੂਰ ਤੋਂ 1 ਮਰੀਜ਼ ਵੈਂਟੀਲੇਟਰ ਉੱਤੇ ਪਾਏ ਗਏ ਹਨ। ਇਸ ਦੇ ਇਲਾਵਾ 13 ਜ਼ਿਲ੍ਹਿਆਂ ਵਿੱਚੋਂ 381 ਮਰੀਜ਼ ਠੀਕ ਵੀ ਹੋਏ ਹਨ। ਪਿਛਲੇ ਦਿਨਾਂ ਵਾਂਗ ਅੱਜ ਵੀ ਲੁਧਿਆਣਾ ਹੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਰਿਹਾ ਹੈ, ਜਿੱਥੇ 296 ਕੇਸ ਦਰਜ ਹੋਏ ਹਨ। 9 ਮਰੀਜ਼ ਕੋਰੋਨਾ ਕਾਰਨ ਦਮ ਤੋੜ ਗਏ ਹਨ। ਲੁਧਿਆਣਾ 'ਚ ਕੋਰੋਨਾ ਦਾ ਅੰਕੜਾ 4,700 ਤੋਂ ਪਾਰ ਕਰ ਗਿਆ ਹੈ। ਮਰਨ ਵਾਲਿਆਂ ਦੀ ਵੀ ਗਿਣਤੀ 150 ਤੋਂ ਪਾਰ ਹੋ ਗਈ ਹੈ। ਅਗਲੀ ਖਬਰ, ਪੰਜਾਬ ਦੇ 3 ਜ਼ਿਲ੍ਹਿਆਂ ਵਿੱਚ ਮੁੜ ਲਾਗੂ ਹੋਇਆ ਰਾਤ ਦਾ ਕਰਫਿਊ। ਮੁੱਖ ਮੰਤਰੀ ਨੇ ਜਾਰੀ ਕੀਤੇ ਹੁਕਮ। ਸੂਬੇ ਵਿੱਚ ਕੋਰੋਨਾ ਵਾਇਰਸ ਦੇ ਵੱਧ ਰਹੇ ਕੇਸਾਂ ਤੋਂ ਚਿੰਤਤ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਕਰਫਿਊ ਲਗਾਉਣ ਦੇ ਹੁਕਮ ਜਾਰੀ ਕੀਤੇ ਹਨ। ਇਹ ਹੁਕਮ ਸੂਬੇ ਦੇ 3 ਜ਼ਿਲ੍ਹਿਆਂ ਵਿੱਚ ਹੀ ਲਾਗੂ ਹੋਣਗੇ, ਜਿਨ੍ਹਾਂ ਵਿੱਚ ਲੁਧਿਆਣਾ, ਜਲੰਧਰ ਅਤੇ ਪਟਿਆਲਾ ਸ਼ਾਮਲ ਹਨ। ਇਹਨਾਂ 3 ਜ਼ਿਲ੍ਹਿਆਂ ਵਿੱਚ ਕੋਰੋਨਾ ਵਾਇਰਸ ਦੇ ਕੇਸਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਮੁੱਖ ਮੰਤਰੀ ਵੱਲੋਂ ਜਾਰੀ ਹੁਕਮਾਂ ਤਹਿਤ ਇਹਨਾਂ 3 ਜ਼ਿਲ੍ਹਿਆਂ ਵਿੱਚ ਰਾਤ 9 ਵਜੇ ਤੋਂ ਸਵੇਰੇ 5 ਵਜੇ ਤੱਕ ਕਰਫਿਊ ਲਾਗੂ ਰਹੇਗਾ। ਇਸ ਦੇ ਨਾਲ ਹੀ ਹੁਣ ਮਾਸਕ ਨਾ ਪਾਉਣ ਵਾਲੇ ਨੂੰ ਵੀ 1 ਘੰਟਾ ਖੜ੍ਹੇ ਰਹਿਣ ਦੀ ਸਜ਼ਾ ਦਿੱਤੀ ਜਾਵੇਗੀ। ਮੁੱਖ ਮੰਤਰੀ ਵੱਲੋਂ ਜਾਰੀ ਹੁਕਮਾਂ ਨੂੰ ਸ਼ਨੀਵਾਰ ਤੋਂ ਲਾਗੂ ਕੀਤਾ ਜਾਵੇਗਾ। ਅਗਲੀ ਖਬਰ, ਜ਼ਿਲ੍ਹਾ ਸੰਗਰੂਰ ਦੀ ਪੁਲਿਸ ਨੇ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ 351 ਵਿਅਕਤੀ ਕੀਤੇ ਕਾਬੂ। ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਨਜਾਇਜ਼ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਸਮਾਜ ਵਿਰੋਧੀ ਅਨਸਰਾਂ ਖਿਲਾਫ਼ ਸਖ਼ਤ ਕਾਰਵਾਈ ਕਰਦਿਆਂ ਤਾਲਾਬੰਦੀ ਦੌਰਾਨ 31 ਦੋਸ਼ੀਆਂ ਨੂੰ ਕਾਬੂ ਕਰਕੇ 341 ਮਾਮਲੇ ਦਰਜ ਕੀਤੇ ਗਏ ਹਨ। ਇਹ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਗਰਗ ਨੇ ਦਿੱਤੀ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਵੱਲੋਂ ਨਜਾਇਜ਼ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਖਿਲਾਫ਼ ਸਖ਼ਤ ਨੋਟਿਸ ਲੈਂਦਿਆਂ ਦੋਸ਼ੀਆਂ ਖਿਲਾਫ਼ ਸਖ਼ਤ ਕਾਨੂੰਨੀ ਕਾਰਵਾਈ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਉਹਨਾਂ ਕਿਹਾ ਕਿ ਜ਼ਿਲ੍ਹਾ ਪੁਲਿਸ ਸ਼ਰਾਬ ਜਾਂ ਹੋਰ ਕਿਸੇ ਤਰ੍ਹਾਂ ਦੇ ਨਸ਼ਿਆਂ ਦੇ ਕਾਰੋਬਾਰ ਕਰਨ ਵਾਲੇ ਭੈੜੇ ਵਿਅਕਤੀਆਂ ਨੂੰ ਨੱਥ ਪਾਉਣ ਲਈ 24 ਘੰਟੇ ਮੁਸਤੈਦੀ ਨਾਲ ਕਾਰਜਸ਼ੀਲ ਹੈ। ਅਗਲੀ ਖਬਰ, ਅੰਮ੍ਰਿਤਸਰ ਤੋਂ ਚੇਅਰਮੈਨ ਦਿਨੇਸ਼ ਬੱਸੀ ਦੀ ਕੋਵਿਡ-19 ਰਿਪੋਰਟ ਆਈ ਪਾਜ਼ੀਟਿਵ। ਨਗਰ ਸੁਧਾਰ ਟਰੱਸਟ ਅੰਮ੍ਰਿਤਸਰ ਦਫ਼ਤਰ ਸੀਲ ਕਰਨ ਦੇ ਆਦੇਸ਼। ਨਗਰ ਸੁਧਾਰ ਟਰੱਸਟ ਅੰਮ੍ਰਿਤਸਰ ਦੇ ਚੇਅਰਮੈਨ ਦਿਨੇਸ਼ ਬੱਸੀ ਦੀ ਕੋਵਿਡ-19 ਦੀ ਰਿਪੋਰਟ ਪਾਜ਼ੀਟਿਵ ਆਈ, ਜਿਸ ਤੋਂ ਬਾਅਦ ਨਗਰ ਸੁਧਾਰ ਟਰੱਸਟ ਦੇ ਦਫ਼ਤਰ ਨੂੰ ਸੀਲ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਹਨ। ਇਸ ਸਬੰਧੀ ਦਿਨੇਸ਼ ਬੱਸੀ ਨੇ ਦੱਸਿਆ ਕਿ ਪਿਛਲੇ ਦਿਨਾਂ ਤੋਂ ਉਹਨਾਂ ਦੇ ਸਰੀਰ 'ਚ ਕੋਰੋਨਾ ਵਾਇਰਸ ਦੇ ਲੱਛਣ ਸਾਹਮਣੇ ਆ ਰਹੇ ਸਨ, ਜਿਸ ਦੀ ਜਾਂਚ ਕਰਨ ਤੋਂ ਬਾਅਦ ਅੱਜ ਉਹਨਾਂ ਦੀ ਰਿਪੋਰਟ ਪਾਜ਼ੀਟਿਵ ਆਈ ਹੈ। ਉਹਨਾਂ ਅਪੀਲ ਕਰਦੇ ਹੋਏ ਕਿਹਾ ਕਿ ਬੀਤੇ ਦਿਨਾਂ ਦੌਰਾਨ ਜੋ ਵੀ ਲੋਕ ਉਹਨਾਂ ਦੇ ਸੰਪਰਕ 'ਚ ਆਏ ਹਨ, ਉਹ ਆਪਣੀ ਜਾਂਚ ਜ਼ਰੂਰ ਕਰਵਾਉਣ। ਅਗਲੀ ਖਬਰ, ਬਰਨਾਲਾ ਤੋਂ ਬਰਨਾਲਾ ਦੇ ਲਾਪਤਾ ਫੌਜੀ ਦਾ 17 ਦਿਨਾਂ ਬਾਅਦ ਫੌਜ ਨੂੰ ਪਿੱਠੂ ਬੈਗ ਮਿਲਿਆ। ਸਤਵਿੰਦਰ ਦੀ ਭਾਲ ਜਾਰੀ। ਬਰਨਾਲਾ ਜ਼ਿਲ੍ਹੇ ਦੇ ਪਿੰਡ ਕੁਤਬਾ ਨਾਲ ਸੰਬੰਧਿਤ ਚੀਨ ਦੀ ਸਰਹੱਦ ਉੱਤੇ ਲਾਪਤਾ ਹੋਏ ਫੌਜੀ ਜਵਾਨ ਸਤਵਿੰਦਰ ਸਿੰਘ ਦਾ ਪਿੱਠੂ ਬੈਗ ਭਾਰਤੀ ਫੌਜ ਨੂੰ ਮਿਲਿਆ ਹੈ। ਸਤਵਿੰਦਰ ਸਿੰਘ ਆਪਣੇ ਇੱਕ ਸਾਥੀ ਨਾਲ ਅਰੁਣਾਚਲ ਪ੍ਰਦੇਸ਼ ਵਿਖੇ ਚੀਨ ਦੀ ਸਰਹੱਦ ਉੱਤੇ ਗਸ਼ਤ ਦੌਰਾਨ ਇੱਕ ਲੱਕੜ ਦਾ ਪੁਲ ਤੋਂ ਡਿੱਗਣ ਕਾਰਨ ਲਾਪਤਾ ਹੋ ਗਏ ਸਨ। ਇਹ ਘਟਨਾ 22 ਜੁਲਾਈ ਨੂੰ ਵਾਪਰੀ ਸੀ ਅਤੇ ਇਸ ਘਟਨਾ ਨੂੰ 17 ਦਿਨ ਬੀਤ ਚੁੱਕੇ ਹਨ। ਆਰਮੀ ਦੇ ਸੂਬੇਦਾਰ ਵੱਲੋਂ ਸਤਵਿੰਦਰ ਦੇ ਪਰਿਵਾਰ ਨੂੰ ਫੋਨ ਉੱਤੇ ਦਿੱਤੀ ਗਈ ਤਾਜ਼ਾ ਜਾਣਕਾਰੀ ਵਿੱਚ ਇਹ ਦੱਸਿਆ ਗਿਆ ਹੈ ਕਿ ਸਤਵਿੰਦਰ ਦਾ ਪਿੱਠੂ ਬੈਗ ਫੌਜ ਨੂੰ ਮਿਲ ਗਿਆ ਹੈ ਅਤੇ ਸਤਵਿੰਦਰ ਦੀ ਭਾਲ ਜਾਰੀ ਹੈ। ਦੱਸ ਦਈਏ ਕਿ ਸਤਵਿੰਦਰ ਸਿੰਘ ਇੱਕ ਮਜ਼ਦੂਰ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਜੋ ਕਰੀਬ 1.5 ਸਾਲ ਪਹਿਲਾਂ ਹੀ ਭਾਰਤੀ ਫੌਜ ਵਿੱਚ ਭਰਤੀ ਹੋਇਆ ਸੀ। ਅਗਲੀ ਖਬਰ ਆ ਰਹੀ ਹੈ ਮਾਨਸਾ ਜ਼ਿਲ੍ਹੇ ਤੋਂ। ਮਾਨਸਾ 'ਚ 30 ਕਿਲੋ ਚੂਰਾ ਪੋਸਤ 1300 ਲੀਟਰ ਲਾਣ ਬਰਾਮਦ। ਮਾਨਸਾ ਪੁਲਿਸ ਨੇ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਵੱਖ ਵੱਖ ਥਾਵਾਂ ਤੋਂ 8 ਵਿਅਕਤੀ ਗ੍ਰਿਫਤਾਰ ਕਰਕੇ ਉਹਨਾਂ ਵਿਰੁੱਧ 8 ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਹਨ। ਗ੍ਰਿਫਤਾਰ ਦੋਸ਼ੀਆਂ ਪਾਸੋਂ 30 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਸਮੇਤ ਕਾਰ, 1300 ਲੀਟਰ ਲਾਣ, 21 ਬੋਤਲਾਂ ਸ਼ਰਾਬ ਅਤੇ ਭੱਠੀ ਦੇ ਸਮਾਨ ਦੀ ਬਰਾਮਦਗੀ ਕੀਤੀ ਗਈ ਹੈ, ਜਿਨ੍ਹਾਂ ਵਿਰੁੱਧ ਮੁਕੱਦਮੇ ਦਰਜ ਕਰਕੇ ਤਫਤੀਸ ਅਮਲ ਵਿੱਚ ਲਿਆਂਦੀ ਗਈ ਹੈ। SSP ਮਾਨਸਾ ਸ੍ਰੀ ਸੁਰਿੰਦਰ ਲਾਂਬਾ IPSG ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ CIA ਦੇ ਸਟਾਫ ਮਾਨਸਾ ਦੀ ਪੁਲਿਸ ਪਾਰਟੀ ਨੇ 2 ਦੋਸ਼ੀਆਂ ਹਰਪਿੰਦਰ ਸਿੰਘ ਪੁੱਤਰ ਬਲਜੀਤ ਸਿੰਘ ਵਾਸੀ ਬਿਸ਼ਨਪੁਰਾ ਸੰਗਰੂਰ ਅਤੇ ਸੰਦੀਪ ਕੁਮਾਰ ਪੁੱਤਰ ਸ਼ਾਮਲਾਲ ਵਾਸੀ ਚੂਲੜ ਕਲਾਂ ਸੰਗਰੂਰ ਨੂੰ ਸਵਿਫਟ ਡਿਜ਼ਾਇਰ ਕਾਰ ਨੰਬਰ HR51AD7047 ਸਮੇਤ ਕਾਬੂ ਕਰਕੇ ਦੋਸ਼ੀਆਂ ਪਾਸੋਂ 30 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਵਿਰੁੱਧ ਥਾਣਾ ਭੀਖੀ ਵਿਖੇ NDPC ਐਕਟ ਤਹਿਤ ਮੁਕੱਦਮਾ ਦਰਜ ਕਰਕੇ ਬਰਾਮਦ ਮਾਲ ਅਤੇ ਕਾਰ ਨੂੰ ਕਬਜ਼ਾ ਪੁਲਿਸ ਵਿੱਚ ਲੈ ਲਿਆ ਗਿਆ ਹੈ। ਅਗਲੀ ਖਬਰ ਆ ਰਹੀ ਹੈ ਚੋਲਾ ਸਾਹਿਬ ਤੋਂ। ਸਰੋਵਰ 'ਚ ਡੁੱਬਣ ਕਾਰਨ 9 ਸਾਲਾ ਮਾਸੂਮ ਬੱਚੇ ਦੀ ਮੌਤ।
ਜ਼ਿਲ੍ਹਾ ਤਰਨ ਤਾਰਨ ਨਾਲ ਸੰਬੰਧਿਤ ਕਸਬਾ ਚੋਲਾ ਸਾਹਿਬ ਵਿਖੇ ਧੁੰਨ ਰੋਡ ਤੇ ਸਥਿਤ ਇਤਿਹਾਸਿਕ ਗੁਰਦੁਆਰਾ ਬਾਬਾ ਭਾਈ ਅਦਲੀ ਜੀ ਦੇ ਸਰੋਵਰ 'ਚ ਇਸ਼ਨਾਨ ਕਰਦਿਆਂ ਅਚਾਨਕ ਡੁੱਬ ਜਾਣ ਕਾਰਨ 9 ਸਾਲਾ ਬੱਚੇ ਦੀ ਮੌਤ ਹੋ ਗਈ ਹੈ। सो दोस्तों ये सन हुण तक दीआं ताज़ा तरीन खबरां। हर रोज़ ताज़ा खबरां देखने लई चैनल नूं सबसक्राइब कर लो जी ते वीडियो नूं वध तों वध शेयर करो जी ताकि बाकियां तक भी यह महत्वपूर्ण जानकारी पहुँच सके। धन्नवाद दोस्तों।